अस्सलाम वालेकुम दोस्तों, की हाल चाल? ठीक ठाक हो? उम्मीद है सारे दोस्त भरा ठीक ठाक होंगे तो मजे च होंगे। तो अलहमदुल्ला मैं भी मजे चाहते। अज तुम देख रहे हो कि मैं ब्लॉग इधर करो स्टार्ट कर रहा हूं। तो मैं ना अजय गया सर छुट्टी से, तो मैं क्या तुम एक जगह बार बार वेख के एक शक्ल वेख वेख के बार बार थक ही हो गए। तो मैं क्या हूं जी ना कोई जगह चेंज होनी चाहिए। छुट्टी से गए कोई आइटम आउटिंग करने ते नाल कोई जगह भी चेंज करने, शक्ल भी चेंज करने। ते अज घरों ब्लॉग स्टार्ट किया, दोस्त नूं फोन किया, दोस्त घरों जिहड़ा ना पिक करदा आ के ते उन्हीं देर तक जिहड़ा ना मैं कहा घरों नाश्ता कर लईए, नाश्ता करके ते फिर चलने आ। ते किसी ने नाश्ता करना ते आजो, मैं उठिया हुण ते नाश्ता करन लगा वां। ते नाश्ता करके ते बाद बाद निकलने आ, दोस्त नूं फोन करने, दोस्त मैनूं पिक करदा ते फिर बाहर चलने ते जिहड़ा ना तन्ना ब्लॉग शेयर करने के जिहीं कित्थे जा रहे आ। Few inches later, लो जी दोस्तों माशाला नाश्ता जिहड़ा उहदे हो गया जी। ते बकाया तुहानूं टाइम होणा कि नाश्ता किन्ने वजे हो रहा? हाँ जी पौने पांच बजे नाश्ता हो रहा है। छुट्टी वाले दिन फिर नाश्ते इन्ने बजे ही होंगे ने। तो बकाया अज नूं मैं कॉल की थी कि भाई मैं लैके जाओ, वो कहना जी जनाब तुसी मोटरसाइकिल लै गया तो मैनू लैके जाओ, लिहाजा करने मोटरसाइकिल बाहर ते चलने। लो जी दोस्तों चलिए हुण बाइक कढ़ीए। बाइक ते आ देखो जी थोड़ा जिहा सैटअप अपना तोतियां दा। ते सर्दी बड़ी हो गई है, तोते जिहड़े रहना ठंड लग लग पई इन्हां नूं। इधर एक नवी मखलूक भी हैगी है, इहनूं चाहीदी होवे ते इन्हां ने बहुत तंग कीता है सानूं। चढ़ीआं ते निकलीआं। A few moments later, लो जी नवाब साहब आ गए ने घंटा वेट करन तों बाद ते हुण दौड़ लांदा आ रहा है। वाह माने किधर दी तैयारियां ने, कोई विआह हैगा कोई? नहीं भाई देखो मिलांगे ने, साहब गरम नहीं आउंदे है। अपना नाम दसो। हांजी भाई ओ लोगे यार कैमरा वेख के बंदे लोगे नहीं जो तू क्यों नहीं बंदे वाली कॉन्फिडेंस नहीं है भाई, फिर कॉन्फिडेंस की कमी है। जिस बंदे दी कॉन्फिडेंस है वो भाई बोल सकता है जिदा क्या बात है। बाकी चलने हम लेट बड़े हो गए यार, मैं हेलमेट लेके आई उधर, मन लगता है हेलमेट तो बगैर जान नहीं देंगे घंटे एरिए। नहीं सही सही ढंग की ताजी मेरे वाला। A few moments later, ਹੋਰੀ ਅਸੀਂ ਲੰਘ ਰਹੇ ਹਾਂ ਤੇ ਆਪਣੇ ਸਰਦਾਰ ਸਾਹਿਬ ਔਨ ਡਿਊਟੀ ਨੇ ਤੇ ਆ ਵੀ ਇਥੇ ਜਿਹੜਾ ਨਾ ਲੋਕਾਂ ਦੇ ਬੈਠੇ ਆ, ਸਾਰੇ ਲੋਕਾਂ ਬੈਠੇ ਨੇ ਇਥੇ। ਹੋਰ ਅੱਜ ਕੰਮ ਕਰ ਰਹੇ ਆ ਸਾਰੇ ਇਥੇ ਲੋਕੇ ਬੈਠੇ ਨੇ ਤੇ ਅਸੀਂ ਤੇ ਔਫ ਡਿਊਟੀ ਹੈਗੇ ਆ, ਦੋਵੇਂ ਬੰਦੇ ਛੁੱਟੀ ਦੇ ਆ। ਪਤਾ ਨਹੀਂ ਕੀ ਕਰਨ ਦੇ ਦੱਸੋ ਸਰਦਾਰ ਸਾਹਿਬ ਕੀ ਕਰਨ ਦੇ ਤੁਸੀਂ? ਮੈਂ ਸਰ ਮੈਂ ਆਇਆ ਹਾਂ, ਮੇਰੀ ਬਾਈਕ ਪੈਂਚਰ ਲੱਗ ਰਿਹਾ ਹੈ। ਅੱਛਾ ਠੀਕ ਹੈ ਤੇਰੀ ਬਾਈਕ ਲੱਗੀ ਮੇਰਾ ਬੋਸ ਹੋ ਤੇਰੀ ਬਾਈਕ ਦੇ ਆ ਖਲੋਤੀ ਹੈ ਪੈਂਚਰ ਨੂੰ ਆਇਆ ਨਾ। ਅੱਛਾ ਯਾਸਰ ਸਾਹਿਬ ਐ ਘਰ ਰਹੇ ਜਿਵੇਂ ਖਰਗੋਸ਼ ਨਹੀਂ ਕਰਦਾ, ਦੇਖਣਾ ਕਿਹਨੂੰ ਕਰਨ ਦੇ ਦੇਖੋ ਤੁਸੀਂ ਹੁਣ। ਵਾਹ ਨਾ ਖਰਗੋਸ਼ ਨਹੀਂ ਕਰਦਾ ਬੱਲੇ ਆ ਤੇਰੇ, ਹੁਣ ਆਲਾ ਰੰਗ ਬਦੀ ਕਰਦੇ ਪਏ ਨੇ ਤੇ ਕੰਮ ਚੋਰੀ ਇੰਨੇ ਜਾਂਦੇ ਨੇ ਤੇ ਅਸੀਂ ਚੱਲੇ ਕੰਮ ਤੇ ਅਸੀਂ ਘਰ ਜਾਂਦੇ ਹੋ ਬਈ। A few moments later, दोस्तों फाइनली असी जिहड़ा ना फोटर स्टेडियम आ गए हां। ते जंगदेव साहब जिहड़े ने अपने आ रहे ने हले, मोटरसाइकिल जिहड़ी ना उत्थे चैकिंग हो रही है ते लै के बस पहुंच गया मेरे कोल। फिर पार्किंग लाने ते जाने हां फोटो स्क्वायर दे अंदर फिल्म देखण। जंगदेव लो जी ओह फिल्म एटम जी मेनू जान के तो वेख के लागो दी नंग चला गया ए चक्कर दे काम। कोई हाल नहीं यार, तू मेनू भुल ही गया, एडी छेती भुल गया वापसी चल के आना पैंदा लाभ साहब। लो जी गड्डी पार कर लगे, लागे कर जिथो उधरली साइड जान दे। चाचू तो गोली खिलार दे यार, इधर ला दे। लो जी दोस्तों असि फाइनली जेड़ा ना पहुंच गए हां। किथे पहुंच गए जयदेव? दोबारा दस जरा मोटर स्टेडियम स्क्वायर माल एट द रेट ऑफ gmail.com आ गए। चले एक काम कर, 200 रुपए दे और 50 रुपए खट ओवर एक्टिंग के वजह। लो जी फोटो स्क्वायर पहुंच गए जी, असि धक्के धुके खा के रस्ते जूस शूस पी के। चाचू की कह रहे ने? चाचू थोड़ी गड्डी पिछे कर दे, नाल ला दे हेलमेट, नाल ला ले ता है। चाचू ने सामने गड्डी लवाई है कि हेलमेट जेड़ा ना सामने लग रहा है। चाचू हेलमेट दी ना टेंशन है की कोई?
ਲੋ ਪੁੱਛ ਕੇ ਫਸ ਗਏ ਲਾ ਦੇ ਯਾਰ ਕੁਛ ਨੀ ਹੁੰਦਾ ਵਾਪਸੀ ਜਾਣ ਦੇ ਨਾ ਤੋਂ ਬਗੈਰ ਲਾ ਦੇ ਯਾਰ ਇੱਥੇ ਰੱਖ ਟੰਗ ਇੱਥੇ ਲੋ ਜੀ ਲਾ ਦਿੱਤਾ ਅਸੀਂ ਹੈਲਮੇਟ ਹੈਲਮੇਟ ਜਾਂਦਾ ਕਿਤੇ ਨੀ ਦੁਆ ਸਾਰੇ ਭਰਾ ਕਰਨਾ ਕਿ ਸਾਡਾ ਹੈਲਮੇਟ ਨਾ ਚੁੱਕਿਆ ਜਾਵੇ ਪਾਕਿਸਤਾਨ ਨੇ ਇਤਬਾਰ ਕੋਈ ਭਾਜੀ ਐਡ ਚੱਲਦੀ ਪਈ ਏ ਕਾਹਦੀ ਐਡ ਏ ਲਾਤਰੀ ਲਾਤਰੀ ਸਾਈਨ ਬੋਰਡ ਜੀ ਆਈ ਲਵ ਫੋਟੋ ਸਕੇਅਰ ਮਾਲ ਲਿਖਿਆ ਹੋਇਆ ਚੈੱਕ ਕਰੋ ਨਜ਼ਰ ਆ ਰਿਹਾ ਨਹੀਂ ਆ ਰਿਹਾ ਤੇ ਮਰਜ਼ੀ ਰੱਖ ਲਿਆ ਮਾਇਰਾ ਖਾਨ ਮੋਟਰਸਾਈਕਲ ਲੱਗ ਜਾਣੀ ਚਾਹੀਦੀ ਅਸੀਂ ਥੱਲੇ ਤੇ ਲੈ ਹੀ ਆਉਣੀ ਰੇਟ ਉੜ ਕੇ ਥੱਲੇ ਲਿਆਉਣੀ ਜੀ ਸੌਖੀ ਉੱਤੇ ਖਾਣੀ ਔਖੀ ਹੈ ਡੱਕੀ ਭਾਈ ਦੇ ਨਾਲ ਸਾਡੇ ਨਾਲ ਆਪ ਮਿਲਣ ਆਏਗਾ ਲਾਹੌਰ ਲੱਕੀ ਲੱਕੀ ਭਾਈ ਡੱਕੀ ਲੱਕੀ ਨਹੀਂ ਲੱਕੀ ਤੇ ਆਪ ਹੀ ਆ ਲੱਕੀ ਕਰ ਲੋ ਦੇਵ ਸਾਹਿਬ ਕਹਿ ਰਹੇ ਜੀ ਡੱਕੀ ਭਾਈ ਤੁਹਾਨੂੰ ਆਪ ਮਿਲਣ ਆਏਗਾ ਇੱਕ ਦਿਨ ਸਾਡੇ ਚੈਨਲ ਤੇ ਅਸਲਾਮ ਵਾਲੇਕੁਮ ਭਾਈ ਕੀ ਹਾਲ ਹੈ ਸਹੀ ਫਿਲਮ ਕਿਹੜੀ ਚੱਲਦੀ ਪਈ ਇਸ ਟਾਈਮ ਐਨੀ ਹੋ ਮਿੱਟੀ ਪਾਉਂਦੇ ਹੋ ਮਿੱਟੀ ਪਾਓ ਇੱਧਰ ਆਓ ਆਓ ਸਾਨੂੰ ਐਨੀ ਹੋ ਮਿੱਟੀ ਪਾਓ ਇੱਧਰ ਆਓ ਉਰਦੂ ਫਿਲਮ ਕੋਈ ਵੀ ਕਿਸੇ ਵੀ ਜਿਹੜਾ ਨਾ ਹਾਲ ਦੇ ਵਿਚ 10 ਟਿਕਟਾਂ ਸੇਲ ਹੋਣਗੀਆਂ ਫੇਰ ਟਿਕਟ ਮਿਲਣੀ ਉਸ ਤੋਂ ਬਗੈਰ ਟਿਕਟ ਨੀ ਮਿਲ ਸਕਦੀ ਮਤਲਬ ਕਿ ਅਸੀਂ ਸੁਣਿਆ ਕਿ ਬੜੀ ਫਿਲਮ ਚੱਲਦੀ ਪਈ ਆ ਪੰਜਾਬੀ ਜਿਹੜੀਆਂ ਨੇ ਧਿਆਨ ਦਿੱਤਾ ਕਿ ਕਿਸੇ ਬੰਦੇ ਨੇ ਟਿਕਟ ਨਹੀਂ ਲਈ ਤੇ ਕਹਿ ਰਹੇ ਨੇ ਕਿ 10 ਟਿਕਟਾਂ ਹੋਣਗੀਆਂ ਨੇ ਤੁਹਾਨੂੰ ਫੇਰ ਜਿਹੜੀ ਟਿਕਟ ਦਿਆਂਗੇ ਅਸੀਂ ਕਿਹਾ ਫਿਰ ਅਸੀਂ ਜਿਹੜਾ ਕੋਈ 8 ਬੰਦੇ ਲੈ ਗਏ ਉਹਨੇ 2 ਤੇ ਅਸੀਂ ਆ ਵੀ ਆ ਪਰ ਹਾਲ ਅਸੀਂ ਵੇਟ ਕਰਨੇ ਆ ਕਿ ਉਮੀਦ ਹੈ ਕਿ 10 ਬੰਦੇ ਹੋ ਜਾਣਗੇ 10 ਟਿਕਟਾਂ ਸੇਲ ਹੋਣਗੀਆਂ ਉਹਨਾਂ ਦੀਆਂ ਤੇ ਨਾਲ ਸਾਡੀ ਵੀ ਵਾਰੀ ਆ ਜੀ ਬੜਾ ਹਾਲ ਹੈ ਤੇ ਪਹਿਲੀ ਵਾਰ ਕੰਮ ਵੇਖਿਆ ਅਸੀਂ ਇੱਥੇ ਸਾਰੀ ਕੀ ਕਰਨ ਤੋਤੇ ਨੇ ਤੋਤੀ ਨੂੰ ਆਖਿਆ ਮੇਰੇ ਖਾਰਿਸ਼ ਕਰ ਤੋਂ ਸਹੀ ਨਹੀਂ ਕੀਤੀ ਦੋ ਲੜਕੇ ਲੱਗਦਾ ਇਹਨਾਂ ਨੂੰ ਛਡਾਉਣ ਵਾਲਾ ਵੀ ਕੋਈ ਨੀ ਗੱਲਾਂ ਭਾਈ ਤੁਹਾਡਾ ਘਰੇਲੂ ਮਾਮਲਾ ਅਸੀਂ ਨੀ ਇਹਦੇ ਚ ਬੋਲ ਸਕਦੇ ਕੀ ਬਾਤ ਲੈ ਜਾ ਜੇਬ ਇਹ ਤੇ ਬੜੀ ਦੇਰ ਤੇ ਲੜਨ ਦੇ ਇਹਨਾਂ ਦੀ ਲੜਾਈ ਤੋਂ ਹੁਣ ਅੱਗੇ ਵਧੀਆ ਤੇ ਆ ਜਾ ਚੱਲੀਆਂ ਹਾਂ ਲੈ ਜਾ ਬੰਦੇ ਬਣੋ ਜਾ ਕੇ A few moments later ਮੈਂ ਭਾਈ ਨੂੰ ਕਿਹਾ ਸੀ ਕਿ ਤੁਸੀਂ ਜਿਹੜਾ ਨਾ ਇਹ ਨਾ ਪਾ ਕੇ ਆਓ ਤੇ ਭਾਈ ਨੂੰ ਕਹਿੰਦਾ ਜੀ ਸਰਦੀ ਬੜੀ ਲੱਗ ਰਹੀ ਹੈ ਤੇ ਮੈਨੂੰ ਮਜ਼ਾਕ ਕਰ ਰਿਹਾ ਸੀ ਤੇ ਹੁਣ ਆਪ ਲਾ ਲਈ ਹੱਥ ਲਾ ਲਈ ਹੈ ਕਹਿੰਦਾ ਜੀ ਮੈਨੂੰ ਸਰਦੀ ਲੱਗ ਰਹੀ ਹੈ ਪਹਿਲਾਂ ਸਰਦੀ ਲੱਗ ਰਹੀ ਸੀ ਤੇ ਹੁਣ ਗਰਮੀ ਲੱਗ ਰਹੀ ਤੂੰ ਆਪ ਨੂੰ ਅੱਛਾ ਕਿੰਦਰ ਚੱਲ ਰਿਹਾ ਹੀਟਰ ਤੁਸੀਂ ਕਿਸ ਸਕਦੇ ਹੋ ਕਿ ਦੁਕਾਨਾਂ 'ਚ ਵੀ ਕਲੈਕਸ਼ਨ ਨਹੀਂ ਲੈ ਠੀਕ ਹੈ ਸਰਦੀ ਆ ਗਈ ਹੈ ਲੇਕਿਨ ਸਾਹ ਜਿਹਾ ਨਹੀਂ ਮੰਨਦੇ ਵੇਖਿਓ ਬਾਹਰ ਜਾ ਕੇ ਹਾਲ ਕੀ ਹੋਣਾ ਕੋਈ ਸਰਦੀ ਨਹੀਂ ਆਈ ਯਾਰ ਹਾਲੇ ਤੱਕ ਕੋਈ ਸਰਦੀ ਨਹੀਂ ਜਵਾਨ ਬੰਦੇ ਨੂੰ ਕਦੀ ਸਰਦੀ ਲੱਗ ਜਵਾਨ ਨੂੰ ਤੇ ਲੱਗਦੀ ਹੈ ਜਵਾਨ ਨੂੰ ਲੱਗਦੀ ਤੁਸੀਂ ਭੈਣ ਬੁੱਢੇ ਹੋ ਗਏ ਤੁਹਾਡਾ ਕਸੂਰ ਕੋਈ ਨਹੀਂ ਆ ਕਿੰਨੇ ਫਲੋਰ ਘੁੰਮੇ ਨੇ ਥਰਡ ਫਲੋਰ ਸ਼ਾਇਦ ਸ਼ਰਮੇ ਵਾਲਾ ਹਨਾ ਸੁਖਦੇਵ ਸਾਹਿਬ ਕਿੰਨਵਾਂ ਫਲੋਰ ਤੇ ਜਾ ਰਹੇ ਅਸੀਂ
ਪਤਾ ਨਹੀਂ ਤੇ ਤੂੰ ਅੰਨਾ ਤੈਨੂੰ ਪਤਾ ਨਹੀਂ ਪਤਾ ਨਹੀਂ ਸੁੱਤਾ ਚਲਾ ਯਾਰ ਟਿਕਟ ਤਾਂ ਪਤਾ ਕਿ ਨਹੀਂ ਲੋ ਜੀ ਆ ਫਿਲਮ ਹੈਗੀ ਆ ਕਿ ਇੰਗਲਿਸ਼ ਦੇ ਵਿੱਚ ਤੇ ਜਸਦੀਪ ਸਾਹਿਬ ਪੁੱਛ ਰਹੇ ਨੇ ਕਿ ਉਰਦੂ ਚ ਲੱਗਣੀ ਕਿ ਇੰਗਲਿਸ਼ ਲੱਗਣੀ ਹੈ ਇੰਗਲਿਸ਼ ਲੱਗਦੀ ਉਰਦੂ ਚ ਦੋਨੋਂ ਲੱਗਦੀ ਹੈ ਕਿਆ ਬਾਤ ਕਿਆ ਬਾਤ ਠੀਕ ਹੋ ਗਿਆ ਲੋ ਜੀ ਪਹਿਲੀ ਦਫਾ ਬੰਦਾ ਸੱਚਾ ਹੋਇਆ ਜੀ ਕਿਹਨੇ ਕਿਹਾ ਕਿ ਇੰਗਲਿਸ਼ ਚ ਹੀ ਲੱਗਣੀ ਹੈ ਮੈਂ ਕਿਹਾ ਕਿ ਮੇਰਾ ਦਿਮਾਗ ਇਸ ਲਈ ਕੰਮ ਕੀਤਾ ਇੰਗਲਿਸ਼ ਲੱਗਣੀ ਸਾਨੂੰ ਫੇਰ ਸੈਲਮੈਨ ਨੇ ਦੁਬਾਰਾ ਕਿਹਾ ਕਿ ਭਾਈ ਜਿਹੜਾ ਨਾ ਤੁਸੀਂ ਅੱਧਾ ਘੰਟਾ ਫਿਰ ਫੁੱਲ ਲਵੋ ਸਲਾਹ ਕਰ ਲਓ ਫਿਲਮ ਵੇਖ ਤੁਹਾਨੂੰ ਹੋਣੀ ਕਿ ਨਹੀਂ ਹੋਣੀ ਅਸੀਂ ਹੁਣ ਬਾਹਰ ਬੈਠੇ ਵੇਟ ਕਰ ਰਹੇ ਹਾਂ ਇਹ ਸੈਲਮੇ ਦਾ ਨਾਂ ਨਵਾਂ ਸੈਲਮਾ ਓਪਨ ਹੋਇਆ ਇੰਤਜ਼ਾਰ ਕਰ ਰਹੇ ਹਾਂ ਕਿ ਸਾਨੂੰ ਫਿਲਮ ਵੇਖਣੀ ਚਾਹੀਦੀ ਸੈਲਮੇ ਦਾ ਨਾਂ ਹੀ ਰੱਖਿਆ ਚਲੋ ਫਿਰ ਤੁਰੇ ਫਿਰ ਹਾਂ ਜਦੇਵ ਹੈ ਕੀ ਮੂਡ ਨਾ ਕਰੋ ਵੀਡੀਓ ਡਿਲੀਟ ਕਰ ਦੇਣਾ ਇਹਨਾਂ ਦੀਆਂ ਟੀਵੀਆਂ ਨੇ ਵੱਖਰੀ ਬਰੀਕ ਪਾ ਦੇਣੀ ਲੋ ਜੀ ਵੈਸੇ ਮੈਨੂੰ ਲੱਗਦਾ ਸੀ ਕਿ ਸਾਡਾ ਦੋਵਾਂ ਦਾ ਇਕੱਠਾ ਹੀ ਜਾਣਾ ਹੈ ਮੇਰਾ ਖਿਆਲ ਕਹਿੰਦਾ ਕਿ ਉੱਤੇ ਹੋਰ ਮਜ਼ੀਦ ਸਮਝਾਉਣਾ ਚਾਹੀਦਾ ਵੇਖੀ ਉੱਤੇ ਹੋਰ ਮਜ਼ੀਦ ਹੋਰ ਤੇ ਚਲੋ ਜੀ ਆ ਜਾਓ ਅੱਧਾ ਘੰਟਾ ਹੁਣ ਟਾਈਮ ਵੇਸਟ ਕਰਨਾ ਤੇ ਇੰਜ ਹੀ ਹੋਣਾ ਆ ਗਿਆ ਜੀ ਜਸਦੀਪ ਸਾਹਿਬ ਲੋ ਜੀ ਜਸਦੀਪ ਸਾਹਿਬ ਮਜ਼ੀਦ ਸਾਨੂੰ ਜਿਹੜਾ ਨਾ ਅੱਧਾ ਘੰਟਾ ਵੇਸਟ ਕਰਨਾ ਪੈਣਾ ਉਹ ਕਹਿ ਰਹੇ ਨੇ ਕਿ ਹਾਲੇ ਜਿਹੜਾ ਨਾ ਕੋਈ ਟਿਕਟਾਂ ਇੰਨੀਆਂ ਸੇਲ ਨਹੀਂ ਹੈਗੀਆਂ ਤੇ ਤੁਹਾਨੂੰ ਟਿਕਟ ਦਿੱਤੀ ਜਾਵੇ ਤੇ ਜਿਹੜਾ ਨਾ ਟਾਈਮ ਪਾਸ ਕਰਨ ਵਾਸਤੇ ਜਾ ਰਹੇ ਹਾਂ ਮਜ਼ੀਦ ਹੋਰ ਅੱਧਾ ਘੰਟਾ ਜਿਹੜਾ ਨਾ ਤੁਹਾਨੂੰ ਅਸੀਂ ਆਪਣੇ 10 ਯਾਰ ਇਕੱਠੇ ਕਰਕੇ ਹੋਣੇ ਪੈਣੇ ਨਰਾਨ ਕਗਾਨ ਨਰਾਨ ਕਗਾਨ ਨੀ ਪਹਾੜੀਆਂ ਤੇ ਚੜ ਕੇ ਇਹੋ ਜਿਹਾ ਸੀਨ ਆਉਂਦਾ ਤਾਂ ਕਹਿੰਦੇ ਆ ਨਰਾਨ ਕਗਾਨ ਦੇਖਾ ਆਪਣੇ ਲਾਪਰਵਾਹੀ ਦਾ ਨਤੀਜਾ ਹੁਣ ਇੱਥੇ ਫੇਰ ਨਾ ਗਈ ਥੁੱਕ ਸੁੱਟਦਾ A few moments later. ਨਾਜ਼ਰੀਨ ਇੱਕ ਬੁਰੀ ਖਬਰ ਹੈ ਕਿ ਸਾਨੂੰ ਨਾ ਗੱਡੀ ਚੱਲਦੀ ਛਲਾਂਗਾ ਮਾਰਦੀ ਟਿਕਟ ਨਹੀਂ ਮਿਲੀ ਅਸੀਂ ਟਿਕਟ ਲੈ ਲਈ ਆ ਐਨੀ ਹਾਓ ਮਿੱਟੀ ਪਾਓ ਅਸੀਂ ਵੀ ਕਿਹਾ ਮਿੱਟੀ ਪਾਓ ਦਿਓ ਟਿਕਟ ਵੇਖੀਏ ਤੇ ਜਾਈਏ ਆ ਚਿਲਡੀ ਮਾਰਨਾ ਜੀ ਬੈਗ ਕੇ ਅੰਦਰ ਆਪਾਂ ਟਾਈਮ ਹੀ ਨਾਲੇ ਰਿਆ ਕਰਨਾ ਵਾ ਸਾਡਾ ਕਿਹੜਾ ਕੋਈ ਲੈਣਾ ਦੇਣਾ ਵਾ ਹੈ ਜੀ ਜੀ ਫਿਲਮ ਅਸੀਂ ਵੇਖਣ ਜਿਹੜੀ ਆਇਆ ਸਾ ਉਹਦੀ ਟਿਕਟ ਸਾਨੂੰ ਮਿਲੀ ਕੋਈ ਨਹੀਂ ਤੇ ਕਿਸੇ ਹੋਰ ਫਿਲਮ ਦੀ ਟਿਕਟ ਮਿਲ ਗਈ ਉਹ ਕਹਿ ਰਹੇ ਜੀ ਉਹਦੇ ਕੀ ਕਹਿੰਦੇ ਨੇ ਬੰਦੇ ਨੀ ਪੂਰੇ ਹੈਗੇ ਇਸ ਲਈ ਸਾਨੂੰ ਟਿਕਟ ਕਿਸੇ ਹੋਰ ਫਿਲਮ ਦੀ ਦੇ ਦਿੱਤੀ ਹੈ ਮੈਨੂੰ ਵੇਖਣ ਲੱਗਿਆ ਜੀ ਐਨੀ ਹੋ ਮਿੱਟੀ ਪਾਓ ਲਓ ਫਿਲਮ ਵੇਖਣਾ ਹੈ ਜੀ ਗੱਡੀ ਜਾਂਦੀ ਛਲਾਂਗਾ ਮਾਰਦੀ ਤੇ ਮੈਨੂੰ ਲੱਗਦਾ ਮੋਟਰਸਾਈਕਲ ਛਲਾਂਗਾ ਮਾਰਦੀ ਵੇਖਣੀ ਪੈਣੀ ਹੈ ਹੈਰੀ ਹਾਂਜੀ ਤੇਰੀ ਜ਼ਿੰਦਗੀ ਚੋਂ ਅੰਕਲ ਤੈਨੂੰ ਪਤਾ ਤੂੰ ਕਿੰਨੀ ਡਿਫਿਕਲਟ ਹੈ ਕਿਸੇ ਨੂੰ ਕੁਛ ਵੀ ਬੋਲ ਦੇਗੀ ਦੋ ਸਾਲਾਂ ਤੋਂ ਬਰਦਾਸ਼ਤ ਹੀ ਕਰੀ ਅਸਲਾਮ ਅਲੈਕੁਮ ਅੱਬਾ ਜੀ ਉਹ ਅੱਬਾ ਜੀ ਐਤਕੀ ਤੁਹਾਡੇ ਸੁਪਨੇ ਪੂਰੇ ਕਰਨ ਦਾ ਟਾਈਮ ਆ ਗਿਆ ਅੱਬਾ ਜੀ ਐਤਕੀ ਮੈਂ ਤੁਹਾਨੂੰ ਹੀ ਲੜਾਉਣਾ ਅੰਮਾ ਨਾਲ ਤੇ ਸਾਰੀ ਜ਼ਿੰਦਗੀ ਲੜਦੇ ਰਹੇ ਹੋ ਐਤਕੀ ਤੁਹਾਨੂੰ ਮੈਂ ਇਲੈਕਸ਼ਨ ਲੜਾਉਣਾ ਜੀ ਰਸ਼ ਬਹੁਤ ਜ਼ਿਆਦਾ ਸੀ ਤੇ ਤੁਹਾਨੂੰ ਆਡੀਓ ਸੁਣਾਉਂਦੇ ਆ ਚੈੱਕ ਕਰੋ ਚੀਟਿੰਗ ਕਰਤਾ ਹੈ ਤੂੰ ਚੀਟਿੰਗ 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 ਕਰਤਾ ਹੈ ਤੂੰ ਆਡੀਅੰਸ ਬਹੁਤ ਜ਼ਿਆਦਾ ਹੈ ਜੀ ਵੇਖੋ ਤੁਸੀਂ ਰਸ਼ ਬਹੁਤ ਹੈ ਫਿਊ ਇੰਚਸ ਲੇਟਰ ਉਹ ਜੀ ਫਿਲਮ ਵੇਖ ਕੇ ਆਏ ਆ ਤੇ ਬਹੁਤ ਜ਼ਿਆਦਾ ਰਸ਼ ਸੀ ਤੇ ਜਿੰਨਾ ਰਸ਼ ਹੈਗਾ ਸੀ ਉਹ ਤੁਹਾਨੂੰ ਆਵਾਜ਼ ਦਿੱਤਾ ਸੀ ਮਗਾ ਜੇ ਬੂ ਫਿਲਮ ਕਿੱਥੇ ਲੱਗੀ ਬਿਹਤਰੀਨ ਫਿਲਮ ਜੀ ਬਹੁਤ ਮਜ਼ਾ ਆਇਆ
ਤੁਸੀਂ ਆਓ ਇੰਜੋਏ ਕਰੋ ਆ ਕੇ ਤੇ ਬਹੁਤ ਅੱਛਾ ਮਾਹੌਲ ਹੈ ਵੱਖਰੀ ਗੱਲ ਅਸੀਂ ਵੇਖਣ ਕੋਈ ਹੋਰ ਆਏ ਹਾਂ ਤੇ ਸਾਨੂੰ ਪਹਿਲਾਂ ਜਿਹੜੀ ਨਾ ਵਿਖਾਈ ਕੋਈ ਹੋਰ ਹੈ ਉਹਨਾਂ ਨੇ ਨਜ਼ਾਰਾ ਚੈੱਕ ਕਰੋ ਜੀ A few moments later. ਲੋ ਜੀ ਦੋਸਤੋ ਅਸੀਂ ਆ ਗਏ ਵਾਪਸ ਫਿਲਮ ਵੇਖ ਕੇ ਮਜ਼ਾ ਆਇਆ ਫਿਲਮ ਦਾ ਤੇ ਉਮੀਦ ਹੈ ਕਿ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੋਏਗੀ ਤੇ ਦੋਸਤਾਂ ਨਾਲ ਸ਼ੇਅਰ ਕਰੋ ਵੀਡੀਓ ਨੂੰ ਲਾਈਕ ਕਰੋ ਤੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਕਹਿਣਾ ਚਾਹੋਗੇ ਨਹੀਂ ਇਨਸ਼ਾਅੱਲਾ ਮਿਲਦੇ ਰਹਾਂਗੇ ਤੁਹਾਨੂੰ ਅਗਲੇ ਵੀਡੀਓ 'ਚ ਮਿਲਾਂਗੇ ਅੱਲਾ ਹਾਫਿਜ਼।